ਇੱਕੋ ਨੋਟੇਸ਼ਨ ਤੇ ਪੰਜ ਸ਼ਬਦ ਸਿੱਖੋ ਜੀ। ਰਾਗ ਸੂਹੀ ਗਾਇਨ ਸਮਾਂ ਦਿਨ ਦਾ ਦੂਜਾ ਪਹਿਰ ਵੈਰੀ ਵੈਰੀ ਈਜ਼ੀ ਨੋਟੇਸ਼ਨ ਪਲੱਸ ਵੀਡੀਓਜ਼ 16 ਮਾਤਰਾ 3 ਤਾਲ ਪੇਜ ਨੰਬਰ 1 ਸਥਾਈ ਨੋਟੇਸ਼ਨ ਸਥਾਈ ਨੰਬਰ 1 ਐਂਡ 2 ਧਾ ਅਤੇ ਨੀ ਮੰਦਰ ਸਪਤਕ ਵਾਲਾ ਵਜਾਣਾ ਹੈ। ਪੇਜ ਨੰਬਰ 2 ਅੰਤਰਾ ਨੰਬਰ 1 ਰੇ ਤਾਰ ਸਪਤਕ ਵਾਲਾ ਵਜਾਣਾ ਹੈ। ਅੰਤਰਾ ਨੰਬਰ 2 ਨੀ ਕੋਮਲ ਵਾਲਾ ਵਜਾਣਾ ਹੈ। ਰਾਗ ਸੂਹੀ ਸਥਾਈ ਅਤੇ ਅੰਤਰਾ ਸਰਗਮ ਧਾ ਧਿਨ ਧਿਨ ਧਾ ਧਿਨ ਧਿਨ ਧਾ ਧਿਨ ਧਿਨ ਟਿਟ ਧਿਨ ਧਿਨ ਧਾ ਧਿਨ ਧਿਨ ਧਾ ਧਿਨ ਧਿਨ ਸਾ ਨੀ ਧਾ ਨੀ ਸਾ ਰੇ ਸਾ ਸਾ ਗਾ ਰੇ ਗਾ ਮਾ ਗਾ ਰੇ ਸਾ ਸਾ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ 739 ਅੰਗ 'ਤੇ ਸੁਭਾਇਮਾਨ ਹੈ। ਸੂਹੀ ਮਹੱਲਾ 5 ਘਰ ਮਹਿ ਠਾਕੁਰ ਨਦਰ ਨਾ ਆਵੇ ਸਾਕਤ ਨੂੰ ਆਪਣੇ ਹਿਰਦੇ ਘਰ ਵਿੱਚ ਮਾਲਕ ਪ੍ਰਭੂ ਵਸਦਾ ਨਹੀਂ ਦਿਸਦਾ ਗਲ ਮਹਿ ਪਾਹਣ ਲੈ ਲਟਕਾਵੇ ਪੱਥਰ ਦੀ ਮੂਰਤੀ ਲੈ ਕੇ ਆਪਣੇ ਗਲ ਵਿੱਚ ਲਟਕਾਈ ਫਿਰਦਾ ਹੈ ਭਰਮੇ ਭੁੱਲਾ ਸਾਕਤ ਫਿਰਤਾ
ਪਰਮਾਤਮਾ ਨਾਲੋਂ ਟੁੱਟਾ ਹੋਇਆ ਮਨੁੱਖ ਭਟਕਣਾ ਵਿੱਚ ਪੈ ਕੇ ਕੁਰਾਹੇ ਤੁਰਿਆ ਫਿਰਦਾ ਹੈ। ਨੀਰ ਬਿਰੋਲੈ ਖੱਪ ਖੱਪ ਮਰਤਾ ਰਹਾਓ, ਮੂਰਤੀ ਪੂਜਾ ਕਰਕੇ ਪਾਣੀ ਹੀ ਰਿੜਕਦਾ ਹੈ। ਇਹ ਵਿਅਰਥ ਮਿਹਨਤ ਕਰਕੇ ਆਤਮਕ ਮੌਤ ਸਹੇੜਦਾ ਰਹਿੰਦਾ ਹੈ। ਜਿਸ ਪਾਹਣ ਕੋ ਠਾਕੁਰ ਕਹਿਤਾ, ਸਾਕਤ ਮਨੁੱਖ ਜਿਸ ਪੱਥਰ ਨੂੰ ਪਰਮਾਤਮਾ ਆਖਦਾ ਰਹਿੰਦਾ ਹੈ, ਉਹ ਪਾਹਣ ਲੈ ਉਸ ਕੋ ਡੁੱਬਤਾ। ਉਹ ਪੱਥਰ ਆਪਣੇ ਉਸ ਪੁਜਾਰੀ ਨੂੰ ਵੀ ਲੈ ਕੇ ਪਾਣੀ ਵਿੱਚ ਡੁੱਬ ਜਾਂਦਾ ਹੈ। ਗੁਨਾਹਗਾਰ ਲੂਣ ਹਰਾਮੀ, ਹੇ ਪਾਪੀ, ਹੇ ਅਕਿਰਤ ਕਣ, ਪਾਹਣ ਨਾਵ ਨਾ ਪਾਰ ਗਿਰਾਮੀ, ਪੱਥਰ ਦੀ ਬੇੜੀ ਨਦੀ ਤੋਂ ਪਾਰ ਨਹੀਂ ਲੰਘ ਸਕਦੀ। ਪੱਥਰ ਦੀ ਮੂਰਤੀ ਦੀ ਪੂਜਾ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘਾ ਸਕਦੀ। ਗੁਰਮਿਲ ਨਾਨਕ ਠਾਕੁਰ ਜਾਤਾ, ਹੇ ਨਾਨਕ, ਜਿਸ ਮਨੁੱਖ ਨੇ ਗੁਰੂ ਨੂੰ ਮਿਲ ਕੇ ਮਾਲਕ ਪ੍ਰਭੂ ਨਾਲ ਡੂੰਘੀ ਸਾਂਝ ਪਾਈ ਹੈ, ਡੂੰਘਾ ਪਿਆਰ ਪਾਇਆ ਹੈ, ਜਲ ਥਲ ਮਹੀਲ ਪੂਰਨ ਵਿਧਾਤਾ, ਉਸ ਨੂੰ ਉਹ ਕਰਤਾਰ ਵਾਹਿਗੁਰੂ ਪਾਣੀ ਵਿੱਚ, ਧਰਤੀ ਵਿੱਚ ਅਤੇ ਆਕਾਸ਼ ਵਿੱਚ ਹਰ ਥਾਂ ਵਸਦਾ ਦਿਸਦਾ ਹੈ। ਘਰ ਮੈਂ ਠਾਕੁਰ ਨਦਰ ਨਾ ਆਵੇ, ਗਲ ਮੈਂ ਪਾਹਣ ਲੈ ਲਟਕਾਵੇ, ਆਵੇ।
ਡੁੱਬਦਾ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ
ਅੰਗ ਨੰਬਰ 743 ਤੇ ਸੁਭਾਇਮਾਨ ਹੈ। ਸੂਹੀ ਮਹੱਲਾ ਪੰਜਵਾਂ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਤੇਰੀ ਉਮਰ ਦੀ ਨਦੀ ਵਹਿੰਦੀ ਜਾ ਰਹੀ ਹੈ ਪਰ ਤੂੰ ਇੱਧਰ ਧਿਆਨ ਨਹੀਂ ਕਰਦਾ। ਮਿਥਿਆ ਮੋਹ ਬੰਧੈ ਨਿਤ ਪਾਰਚ, ਤੂੰ ਨਾਸਵੰਤ ਪਦਾਰਥਾਂ ਦੇ ਮੋਹ ਦੇ ਬੰਨ ਨੂੰ ਹੀ ਸਦਾ ਬੰਨਦਾ ਰਹਿੰਦਾ ਹੈ। ਮਾਧਵੇ ਭਜ ਦਿਨ ਨਿਤ ਰਹਿਣੀ, ਦਿਨ ਰਾਤ ਸਦਾ ਮਾਇਆ ਦੇ ਪਤੀ ਪ੍ਰਭੂ ਦਾ ਨਾਮ ਜਪਿਆ ਕਰ। ਜਨਮ ਪਦਾਰਥ ਜੀਤ ਹਰ ਸ਼ਰਣੀ ਰਹਾਓ, ਪ੍ਰਭੂ ਦੀ ਸ਼ਰਨ ਪੈ ਕੇ ਕੀਮਤੀ ਮਨੁੱਖਾ ਜਨਮ ਦਾ ਲਾਭ ਖੱਟ ਲੈ। ਕਰਤ ਵਿਕਾਰ ਦੋਂ ਕਰ ਝਾਰਤ, ਰਾਮ ਰਤਨ ਰਿੱਧ ਤਿਲ ਨਹੀਂ ਧਾਰਤ। ਤੂੰ ਥਾਣ ਲਾਭ ਵਿਚਾਰਨ ਤੋਂ ਬਿਨਾਂ ਹੀ ਵਿਕਾਰ ਕਰੀ ਜਾ ਰਿਹਾ ਹੈ। ਪਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਆਪਣੇ ਹਿਰਦੇ ਵਿੱਚ ਤੂੰ ਇੱਕ ਛਿਨ ਵਾਸਤੇ ਵੀ ਨਹੀਂ ਟਿਕਾਉਂਦਾ। ਭਰਨ ਪੋਖਣ ਸੰਗ ਔਧ ਬਿਹਾਣੀ, ਆਪਣਾ ਸਰੀਰ ਪਾਲਣ ਪੋਸਣ ਵਿੱਚ ਹੀ ਤੇਰੀ ਉਮਰ ਲੰਘਦੀ ਜਾ ਰਹੀ ਹੈ। ਜੈ ਜਗਦੀਸ਼ ਕੀ ਗੱਤ ਨਹੀਂ ਜਾਣੀ, ਪਰਮਾਤਮਾ ਦੀ ਸਿਫਤ ਸਲਾਹ ਦੇ ਆਤਮਕ ਆਨੰਦ ਦੀ ਅਵਸਥਾ ਤੂੰ ਹੁਣ ਤੱਕ ਸਮਝੀ ਹੀ ਨਹੀਂ। ਸ਼ਰਣ ਸਮਰੱਥ ਅਗੋਚਰ ਸਵਾਮੀ, ਹੇ ਸਭ ਤਾਕਤਾਂ ਦੇ ਮਾਲਕ, ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਰਹਿਣ ਵਾਲੇ ਹੇ ਮਾਲਕ, ਹੇ ਵਾਹਿਗੁਰੂ, ਹੇ ਵਾਹਿਗੁਰੂ, ਮੈਂ ਤੇਰੀ ਸ਼ਰਨ ਆਇਆ ਹਾਂ। ਉਧਰ ਨਾਨਕ ਪ੍ਰਭ ਅੰਤਰਜਾਮੀ, ਨਾਨਕ ਆਖਦਾ ਹੈ ਕਿ ਮੈਨੂੰ ਵਿਕਾਰਾਂ ਤੋਂ ਬਚਾ ਲੈ, ਤੂੰ ਮੇਰਾ ਮਾਲਕ ਹੈ, ਤੂੰ ਮੇਰੇ ਦਿਲ ਦੀ ਜਾਣਨ ਵਾਲਾ ਹੈ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ, ਕਦੇ ਦ੍ਰਿਸ਼ਟ ਨਾ ਧਾਰਤ, ਮਾਧਵੇ ਭਜੇ ਦਿਨ ਨਿਤ ਰਹਿਣੀ। Thank you.
ਵਹਿਤੀ
ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ 742 ਅੰਗ ਤੇ ਸੁਭਾਇਮਾਨ ਹੈ। ਸੂਹੀ ਮਹੱਲਾ ਪੰਜਵਾਂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਹੇ ਗੁਰੂ, ਤੇਰਾ ਦਰਸ਼ਨ ਕਰਕੇ ਮੈਨੂੰ ਆਤਮਕ ਜੀਵਨ ਮਿਲ ਜਾਂਦਾ ਹੈ। ਹੇ ਮੇਰੇ ਵਾਹਿਗੁਰੂ, ਤੇਰੀ ਪੂਰਨ ਬਖਸ਼ਿਸ਼ ਹੋਵੇ ਅਤੇ ਮੈਨੂੰ ਗੁਰੂ ਮਿਲ ਜਾਵੇ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚਿਹਰੇ ਰਹਾਓ। ਹੇ ਮੇਰੇ ਪ੍ਰਭੂ, ਮੇਰੀ ਇਹ ਅਰਦਾਸ ਸੁਣ, ਗੁਰੂ ਦੀ ਰਾਹੀਂ ਮੈਨੂੰ ਆਪਣਾ ਸੇਵਕ ਬਣਾ ਕੇ ਆਪਣਾ ਨਾਮ ਬਖਸ਼। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰਪ੍ਰਸਾਦ ਕਿਨੇ ਵਿਰਲੇ ਜਾਤੇ। ਹੇ ਸਭ ਦਾਤਾਂ ਦੇਣ ਵਾਲੇ ਪ੍ਰਭੂ, ਮੈਨੂੰ ਆਪਣੀ ਸ਼ਰਨ ਵਿੱਚ ਰੱਖ। ਹੇ ਪ੍ਰਭੂ, ਗੁਰੂ ਦੀ ਕਿਰਪਾ ਨਾਲ ਕਿਸੇ ਵਿਰਲੇ ਮਨੁੱਖ ਨੇ ਤੇਰੇ ਨਾਲ ਡੂੰਘਾ ਪਿਆਰ ਪਾਇਆ ਹੈ, ਤੇਰੇ ਨਾਲ ਡੂੰਘੀ ਸਾਂਝ ਪਾਈ ਹੈ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਹੇ ਮੇਰੇ ਮਿੱਤਰ ਪ੍ਰਭੂ, ਮੇਰੀ ਅਰਜੋਈ ਸੁਣ, ਮੇਰੀ ਬੇਨਤੀ ਸੁਣ, ਮਿਹਰ ਕਰ, ਤੇਰੇ ਸੋਹਣੇ ਚਰਨ ਮੇਰੇ ਚਿੱਤ ਵਿੱਚ ਵਸ ਪੈਣ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀਂ ਪੂਰਨ ਗੁਣਤਾਸ। ਤੇਰਾ ਸੇਵਕ ਨਾਨਕ ਤੇਰੇ ਦਰ ਤੇ ਇੱਕ ਅਰਦਾਸ ਕਰਦਾ ਹੈ, ਇੱਕ ਬੇਨਤੀ ਕਰਦਾ ਹੈ। ਹੇ ਪੂਰਨ ਪ੍ਰਭੂ, ਸਭ ਗੁਣਾਂ ਦੇ ਖਜ਼ਾਨੇ ਪ੍ਰਭੂ, ਕਿਰਪਾ ਕਰਕੇ ਮੈਨੂੰ ਨਾਨਕ ਨੂੰ ਕਦੇ ਨਾ ਭੁੱਲੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, Thank you.
ਸੁਣੋ ਬਿਨੋ ਪ੍ਰਭ ਮੇਰੇ ਮੀਤਾ ਚਰਣ ਕਮਲ ਵਸੈ ਮੇਰਾ ਚੀਤਾ ਦਰਸ਼ਨ ਦੇਖ ਜੀਵਾਂ ਗੁਰ ਤੇਰਾ ਕਰਮ ਹੋਏ ਪ੍ਰਭ ਮੇਰਾ ਦਰਸ਼ਨ ਦੇਖ ਜੀਵਾਂ ਗੁਰ ਤੇਰਾ ਨਾਨਕ ਏਕ ਕਰੈ ਅਰਦਾਸ ਨਾਨਕ ਏਕ ਕਰੈ ਅਰਦਾਸ ਨਾਨਕ ਏਕ ਕਰੈ ਅਰਦਾਸ ਵਿਸਰ ਨਾਹੀਂ ਪੂਰਨ ਗੁਣ ਤਾਸ ਦਰਸ਼ਨ ਦੇਖ ਜੀਵਾਂ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ ਦਰਸ਼ਨ ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਦਰਸ਼ਨ ਦੇਖ ਦਰਸ਼ਨ ਦੇਖ ਜੀਵਾਂ ਗੁਰ ਤੇਰਾ ਵਾਹਿਗੁਰੂ ਜੀ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ 739 ਅੰਗ 'ਤੇ ਸ਼ੁਭਾਇਮਾਨ ਹੈ। ਸੂਹੀ ਮਹੱਲਾ ਪੰਜਵਾਂ। ਸੂਖ ਮਹਿਲ ਜਾਂ ਕੇ ਊਂਚ ਦੁਆਰੇ, ਜਿਸ ਪਰਮਾਤਮਾ ਦੇ ਮਹਿਲ ਆਨੰਦ ਭਰਪੂਰ ਹਨ ਅਤੇ ਜਿਸ ਦੇ ਦਰਵਾਜ਼ੇ ਉੱਚੇ ਹਨ, ਭਾਵ ਉੱਥੇ ਆਤਮਕ ਆਨੰਦ ਤੋਂ ਬਿਨਾਂ ਹੋਰ ਕਿਸੇ ਵਿਕਾਰ ਆਦਿਕ ਦੀ ਪਹੁੰਚ ਨਹੀਂ ਹੈ। ਤਾਂ ਮੈਂ ਵਾਸੈਂ ਭਗਤ ਪਿਆਰੇ, ਉਸ ਆਤਮਕ ਅਡੋਲਤਾ ਪੈਦਾ ਕਰਨ ਵਾਲੀ ਸਿਫਤ ਸਾਲਾਹ ਵਿੱਚ ਉਸ ਪਰਮਾਤਮਾ ਦੇ ਪਿਆਰੇ ਭਗਤ ਹੀ ਵਸਦੇ ਹਨ। ਸਹਿਜ ਕਥਾ ਪ੍ਰਭ ਕੀ ਅਤਿ ਮਿੱਠੀ, ਆਤਮਕ ਅਡੋਲਤਾ ਪੈਦਾ ਕਰਨ ਵਾਲੀ ਪ੍ਰਭੂ ਦੀ ਸਿਫਤ ਸਾਲਾਹ ਬੜੀ ਹੀ ਸਵਾਦਲੀ ਹੈ, ਰਸ ਭਰਪੂਰ ਹੈ।
ਬਿਰਲੇ ਕਾਹੂੰ ਨੇਤਰੋਂ ਡੀਠੀ ਰਹਾਓ। ਪਰ ਕਿਸੇ ਵਿਰਲੇ ਹੀ ਮਨੁੱਖ ਨੇ ਉਸ ਨੂੰ ਅੱਖੀਂ ਵੇਖਿਆ ਹੈ, ਉਸਦਾ ਰਸ ਮਾਣਿਆ ਹੈ। ਤੈਂ ਗੀਤ ਨਾਦ ਅਖਾਰੇ ਸੰਗਾ, ਆਤਮਕ ਅਡੋਲਤਾ ਪੈਦਾ ਕਰਨ ਵਾਲੀ ਉਸ ਸਿਫਤ ਸਲਾਹ ਵਿੱਚ ਮਾਨੋ ਗੀਤ ਤੇ ਰਾਗ ਹੋ ਰਹੇ ਹੁੰਦੇ ਹਨ, ਉਸ ਵਿੱਚ ਮਾਨੋ ਪਿੜ ਬੱਝੇ ਹੁੰਦੇ ਹਨ, ਜਿੱਥੇ ਕਾਮਾਦਿਕ ਪਹਿਲਵਾਨਾਂ ਨਾਲ ਟਾਕਰਾ ਕਰਨ ਦੀ ਜਾਚ ਸਿੱਖੀ ਦੀ ਹੈ। ਉਹਾਂ ਸੰਤ ਕਰਹਿ ਹਰ ਰੰਗਾ, ਉਸ ਸਿਫਤ ਸਲਾਹ ਵਿੱਚ ਜੁੜ ਕੇ ਸੰਤ ਜਨ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਦੇ ਹਨ। ਤੈਂ ਮਰਨ ਨਾ ਜੀਵਨ, ਸੋਗ ਨਾ ਹਰਖਾ, ਸਿਫਤ ਸਲਾਹ ਵਿੱਚ ਜੁੜਿਆ ਜਨਮ ਮਰਨ ਦਾ ਗੇੜ ਨਹੀਂ ਰਹਿੰਦਾ, ਖੁਸ਼ੀ ਗਮੀ ਨਹੀਂ ਵਿਆਪਦੀ। ਸਾਚ ਨਾਮ ਕੀ ਅੰਮ੍ਰਿਤ ਵਰਖਾ, ਉਸ ਅਵਸਥਾ ਵਿੱਚ ਸਦਾ ਥਿਰ ਪ੍ਰਭੂ ਦੇ ਆਤਮਕ ਜੀਵਨ ਦੇਣ ਵਾਲੇ ਨਾਮ ਜਲ ਦੀ ਵਰਖਾ ਹੁੰਦੀ ਰਹਿੰਦੀ ਹੈ। ਗੋਹਜ ਕਥਾ ਇਹ ਗੁਰ ਤੇ ਜਾਣੀ, ਸਿਫਤ ਸਲਾਹ ਬਾਰੇ ਇਹ ਭੇਤ ਦੀ ਗੱਲ ਨਾਨਕ ਨੇ ਗੁਰੂ ਪਾਸੋਂ ਸਮਝੀ ਹੈ। ਨਾਨਕ ਬੋਲੇ ਹਰ ਹਰ ਬਾਣੀ, ਤਾਹੀਏ ਨਾਨਕ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਚਾਰਦਾ ਰਹਿੰਦਾ ਹੈ। ਸੁਖ ਮਹਿਲ ਜਾਂ ਕੇ ਊਚੇ ਦੁਆਰੇ, Thank you.
ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ 744 ਅੰਗ 'ਤੇ ਸੁਭਾਇਮਾਨ ਹੈ। ਸੂਹੀ ਮਹੱਲਾ ਪੰਜਵਾਂ। ਘਰ ਕਾ ਕਾਜ ਨਾ ਜਾਣੀ ਰੂੜਾ, ਹੇ ਪ੍ਰਭੂ ਤੇਰੀ ਮਿਹਰ ਤੋਂ ਬਿਨਾਂ ਮਨੁੱਖ ਉਹ ਸੋਹਣਾ ਕੰਮ ਕਰਨਾ ਨਹੀਂ ਜਾਣਦਾ ਜਿਹੜਾ ਇਸ ਦੇ ਆਪਣੇ ਹਿਰਦੇ ਘਰ ਦੇ ਕੰਮ ਆਉਂਦਾ ਹੈ। ਝੂਠੈ ਧੰਧੈ ਰਚਿਓ ਮੂੜਾ, ਸਗੋਂ ਇਹ ਮੂਰਖ ਝੂਠੇ ਧੰਦੇ ਵਿੱਚ ਮਸਤ ਰਹਿੰਦਾ ਹੈ। ਜਿਤ ਤੂੰ ਲਾਵ ਹੈ ਤਿਤ ਤਿਤ ਲਗਨਾ, ਹੇ ਪ੍ਰਭੂ ਜਿਸ ਜਿਸ ਕੰਮ ਵਿੱਚ ਤੂੰ ਅਸਾਂ ਜੀਵਾਂ ਨੂੰ ਲਾਉਂਦਾ ਹੈ ਉਸ ਉਸ ਕੰਮ ਵਿੱਚ ਅਸੀਂ ਲੱਗਦੇ ਹਾਂ। ਜਾਂ ਤੂੰ ਦੇਹ ਤੇਰਾ ਨਾਉ ਜਪਨਾ ਰਹਾਓ, ਜਦੋਂ ਤੂੰ ਸਾਨੂੰ ਆਪਣਾ ਨਾਮ ਦਿੰਦਾ ਹੈ ਤਦੋਂ ਤੇਰਾ ਨਾਮ ਜਪਦੇ ਹਾਂ। ਹਰ ਕੇ ਦਾਸ ਹਰ ਸੇਤੀ ਰਾਤੇ, ਪਰਮਾਤਮਾ ਦੇ ਸੇਵਕ ਪਰਮਾਤਮਾ ਨਾਲ ਹੀ ਰੰਗੇ ਰਹਿੰਦੇ ਹਨ। ਰਾਮ ਰਸਾਇਣ ਅੰਦਿਨ ਮਾਤੇ, ਹਰ ਵੇਲੇ ਸਭ ਰਸਾਂ ਤੋਂ ਸ੍ਰੇਸ਼ਠ ਹਰ ਨਾਮ ਰਸ ਵਿੱਚ ਮਸਤ ਰਹਿੰਦੇ ਹਨ। ਬਾਹਾਂ ਪਕਰ ਪ੍ਰਭ ਆਪੇ ਕਾਢੇ, ਪ੍ਰਭੂ ਨੇ ਆਪ ਹੀ ਜਿਨ੍ਹਾਂ ਮਨੁੱਖਾਂ ਨੂੰ ਬਾਹਾਂ ਫੜ ਕੇ ਝੂਠੇ ਧੰਦਿਆਂ ਵਿੱਚੋਂ ਕੱਢ ਲਿਆ। ਜਨਮ ਜਨਮ ਕੇ ਟੁੱਟੇ ਗਾਂਢੇ, ਅਨੇਕ ਜਨਮਾਂ ਦੇ ਪ੍ਰਭੂ ਨਾਲੋਂ ਟੁੱਟਿਆਂ ਹੋਇਆਂ ਨੂੰ ਉਸ ਪ੍ਰਭੂ ਨੇ ਆਪ ਹੀ ਆਪਣੇ ਨਾਲ ਜੋੜ ਲਿਆ। ਉਧਰ ਸਵਾਮੀ ਪ੍ਰਭ ਕਿਰਪਾ ਧਾਰੇ, ਹੇ ਮਾਲਕ ਪ੍ਰਭੂ ਮਿਹਰ ਕਰ ਮੈਨੂੰ ਝੂਠੇ ਧੰਦਿਆਂ ਤੋਂ ਬਚਾ ਲੈ। ਨਾਨਕ ਦਾਸ ਹਰ ਸ਼ਰਨ ਦੁਆਰੇ, ਦਾਸ ਨਾਨਕ ਤੇਰੀ ਸ਼ਰਨ ਆਇਆ ਹੈ
ਤੇ ਤੇਰੇ ਦਰ ਤੇ ਆ ਡਿੱਗਾ ਹੈ। ਘਰ ਕਾ ਕਾਜ ਨਾ ਜਾਣੀ ਕਾ
ਅੰਤਰੇ ਦੀਆਂ ਆਖਰੀ ਲਾਈਨਾਂ ਉਧਰ ਸਵਾਮੀ ਪ੍ਰਭ ਕਿਰਪਾ ਤਾਰੇ ਉਧਰ ਸਵਾਮੀ ਪ੍ਰਭ ਕਿਰਪਾ ਤਾਰੇ ਉਧਰ ਸਵਾਮੀ ਪ੍ਰਭ ਕਿਰਪਾ ਤਾਰੇ ਉਧਰ ਸਵਾਮੀ ਪ੍ਰਭ ਕਿ